ਇਹ ਖੁਸ਼ੀ ਹੈ ਤੇ ਇਕਬਾਲ ਦੀ ਬਚਪਨ ਦੀ ਦੋਸਤ ਹੈ ਇਹ ਬਚਪਨ ਦੀ ਦੋਸਤ ਹੈ ਹਾਂ ਬਚਪਨ ਦੀ ਦੋਸਤ ਹੈ ਤੇ ਇਹ ਮੁਲਾਕਾਤ ਤੇ ਆਈਏ ਇਕਬਾਲ ਕੋਲ ਤੇ ਚੰਦ ਗੱਲ ਹੀ ਖੁਸ਼ੀ ਕਰਨਾ ਚਾਹੀਦੀ ਹੈ ਨਾ ਇਹਦਾ ਅਸਲ ਖੁਰਸ਼ਾਇਦ ਹੈ ਤੇ ਕੋਈ ਪਿਆਰ ਤੋਂ ਬੰਦੇ ਛੋਟੇ ਲੈ ਕੇ ਜਿਹੜੇ ਇਹਦੇ ਵਾਲਦੈਨ ਹਨ ਮਾਂ ਪਿਓ ਹਨ ਉਹ ਖੁਸ਼ੀ ਕੋ ਸਦੀਨੇ ਹਨ ਤੇ ਇੱਕ ਆਕਾ ਦੇ ਕੋ ਗਾਵਣ ਸੁਣਾ ਇੱਕ ਗਾਵਣੀ ਆਂਦੇ ਨੇ ਜ਼ਵਾਰੀਆਂ ਕਰਾਈ ਅੱਜ ਨਾ ਇਹ ਹੁਣ ਜ਼ਵਾਰੀ ਕਰਾਈਏ ਮੌਲਾ ਦੀ ਜ਼ਵਾਰ ਹੈ ਤੇ ਆਦੀ ਹੁਣ ਗਾਵਣ ਸ਼ੌਣ ਨਾ ਸੁਣੇਂਦੀ ਕਿਉਂਕਿ ਇਹਦੀ ਜਿਹੜੀ ਵਾਲਦਾ ਤੇ ਮਾਸੀ ਹਨ ਨਾ ਉਹ ਚੰਗਾ ਗਾਉਂਦੀਆਂ ਹਨ ਇਲਾਕੇ ਦੇ ਵਿੱਚ ਤੇ ਇਹ ਗਾਵਣ ਸ਼ੌਣ ਨਹੀਂ ਸੁਣੇਂਦੀ ਕੋਈ ਹਾਂ ਖੁਸ਼ੀ ਪਰੇਸ਼ਾਨ ਕਿਉਂ ਬੈਠੀ ਮਤਲਬ ਪਰੇਸ਼ਾਨ ਹੈ ਨਾ ਰੋਟੀ ਮਿਲਦੀ ਹੈ ਨਾ ਖਰਚਾ ਹੈ ਕੀ ਕਰਾਂਗੀ ਖੁਸ਼ੀ ਦੀ ਪਰੇਸ਼ਾਨ ਹੈ ਮੇਰੀ ਖੁਸ਼ੀ ਦੀ ਕੁਆ ਕਹੀ ਖੁਸ਼ੀ ਦੀ ਬੜੀ ਹੁਣ ਜੰਮੂਗਾ ਚੰਗੇ ਚੰਗੇ ਸਕੂਲ ਹਨ ਪੜ੍ਹੂਗਾ ਮੈਡਮਾਂ ਲੱਗੂਗਾ ਸਿਲਮ ਸਿਤਾਰਾਂ ਵਾਲੇ ਕੱਪੜੇ ਹੁਣ ਅਸਾਂ ਪਾ ਹੀ ਨਿਕਲੂ ਲੋਕ ਨਕਲਾਂ ਕਰ ਉਹ ਬਸ ਸਿਲਮ ਸਿਤਾਰਾ ਪਾ ਪਰੇਸ਼ਾਨ ਨਾ ਹੋ ਅਸਾਂ ਅਯੋਧਿਆ ਜਬ ਹਮਨੇ ਸੋਚਿਆ ਜੀਵਨ ਕਿਆ ਹੈ ਜੀਵਨ ਬੀਤ ਗਿਆ ਸਾਡੀ ਜ਼ਿੰਦਗੀ ਹੁਣ ਅਸਾਂ ਅਜੂਬੇ ਪਾਉਣ ਵੇਂਦੇ ਹਾਂ ਚੰਗੇ ਕੱਪੜੇ ਪਾਊਂ ਸਿਲਮ ਸਿਤਾਰਾ ਵਾਲੇ ਕੱਪੜੇ ਨੇ ਸਕੂਲ ਹਨ ਵੰਨੋ ਵੇਖਦੀਆਂ ਸ਼ਾਈਆਂ ਹੁਣ ਸਾਡੇ ਨਾ ਡਾਂਦੇ ਨਾ ਅਸਾਂ ਮੂੰਹ ਤੇ ਵਾਧਰੇ ਚੰਗੇ ਭਲੇ ਮਹਿਕਾ ਵੀ ਬਸ ਤੂੰ ਕਹਿ ਦੀ ਹੁਣ ਜੰਮਾ ਹਾਂ ਮੈਂ ਆ ਗਈ ਹੁਣ ਜੰਮਾ ਹਾਂ ਕਿ ਚੰਗੇ ਪਾਉਂ ਆ ਹੰਡਾਉਂ ਆ ਤੂੰ ਮਾਸੇ ਕਰਾਉਂ ਆ ਸੱਚ ਅੱਛ ਹੁਣ ਜਿਹੜੀ ਨਾ ਸਾਡੀ ਜ਼ਿੰਦਗੀ ਪਰਸ਼ਾਹ ਜੀ ਤਾਂ ਸਾਡੀ ਹੁਣ ਅਸਾਂ ਬਸ ਬੁਹਾਰੀਆਂ ਦਿੰਦੀਆਂ ਘਰ ਦੇ ਕੰਮ ਕੀਤੇ ਬਰਤਨ ਧੋਤੇ ਬਸ ਇਹ ਸਾਡੀ ਜ਼ਿੰਦਗੀ ਨਾ ਕਿ ਨਹੀਂ ਸਹੀ ਵੰਜੋਣੇ ਨਾ ਆਉਣੇ ਅਸਾਂ ਬੈਠੀਆਂ ਹੁਣ ਕਹੇ ਨੇ ਅਸਾਂ ਵੇਸੂ ਸਹੀ ਠੀਕ ਠਾਕ ਆਸੀਆ ਡੱਠੀ ਹੈ ਛੋਟੀ ਉਹਦਾ ਇਹ ਪੇਰ ਜ਼ਖਮੀ ਥਿਆ ਗਏ ਗੋਡਾ ਜ਼ਖਮੀ ਨਾ ਉਹ ਪੱਥਰ ਤੇ ਡੱਠੀ ਹੈ ਉਹਦੀ ਸੋਲ ਪਹਿਲਾਂ ਦੀ ਹਾਂ ਨਾ ਜ਼ਖਮ ਪੈ ਚੁੱਕੇ ਪੱਥਰ ਨੂੰ ਕੀ ਬਣ ਗਏ ਅੱਛਾ ਅੱਲਾ ਠੀਕ ਕਰੇ ਸੀ ਤੇ ਵੀ ਸਾਡੀ ਵੀ ਜੋ ਜੋ ਕਾਇ ਅਸਨ ਉਹ ਛੋਦੀ ਉਮਰ ਸਾਡੀ ਪਟਪ ਗਏ ਸਾਡਾ ਰੂਹ ਮੰਗਦਾ ਲੋਕਾਂ ਕੱਪੜੇ ਸੋਹਣੇ ਪਾ ਕੇ ਦੇ ਦੇ ਸਿਲਮ ਸਿਤਾਰਾਂ ਵਾਲੇ ਸਕੂਲ 'ਚ ਵੰਜਣ ਵਾਲੀ ਪੜ੍ਹ ਕੇ ਮੈਡਮਾਂ ਲੱਗੂ ਹਾਂ ਸਾਡਾ ਤਾਂ ਟਾਈਮ ਗੁਜ਼ਰ ਗਿਆ ਹੁਣ ਪਰੇਸ਼ਾਨ ਹੋ ਜ਼ਿੰਦਗੀ ਹੁਣ ਪਿੱਛਾ ਠੀਕ